ਦਿੱਲੀ ਤੋਂ ਗੁਰੂਗ੍ਰਾਮ ਸਿਰਫ 7 ਮਿੰਟਾਂ ਦੇ ਵਿੱਚ, ਖਰਚਾ ਆਵੇਗਾ ਸਿਰਫ 2000 ਰੁਪਏ। ਆ ਰਹੀ ਹੈ ਏਅਰ ਟੈਕਸੀ, ਸੁਣੋ ਕੱਲੀ ਕੱਲੀ ਅਪਡੇਟ। ਦਿੱਲੀ ਤੋਂ ਗੁਰੂਗ੍ਰਾਮ ਸਿਰਫ 7 ਮਿੰਟਾਂ ਦੇ ਵਿੱਚ ਹੁਣ ਤੁਸੀਂ ਜਾ ਸਕਦੇ ਹੋ। ਬੇਹੱਦ ਹੀ ਘੱਟ ਸਮੇਂ ਦੇ ਵਿੱਚ ਤੁਸੀਂ ਉੱਥੇ ਜਾ ਸਕਦੇ ਹੋ ਅਤੇ ਖਰਚਾ ਵੀ ਇਸਦਾ ਜ਼ਿਆਦਾ ਨਹੀਂ ਹੈ, ਸਿਰਫ 2000 ਰੁਪਏ ਹੈ। ਦੱਸ ਦੇ ਕਿ ਦੇਸ਼ ਦੀ ਰਾਜਧਾਨੀ ਦਿੱਲੀ ਦੀ ਆਵਾਜਾਈ ਕਿਸੇ ਨੂੰ ਵੀ ਰੋਕ ਨਹੀਂ ਸਕਦੀ ਹੈ। ਤਾਂ ਕਈ ਵਾਰ ਲੋਕ ਇਹ ਕਹਿੰਦੇ ਹੋਏ ਪਾਏ ਜਾਂਦੇ ਨੇ ਕਿ ਬਹੁਤ ਵਧੀਆ ਹੋਵੇਗਾ ਜੇ ਉਹ ਉੱਡ ਸਕਦੇ ਨੇ। ਤਾਂ ਦੱਸ ਦਈਏ ਕਿ ਹੁਣ ਲੋਕਾਂ ਦਾ ਇਹ ਸੁਪਨਾ ਵੀ ਕਿਤੇ ਨਾ ਕਿਤੇ ਹੁਣ ਪੂਰਾ ਹੁੰਦਾ ਹੋਇਆ ਵੀ ਨਜ਼ਰ ਆ ਰਿਹਾ ਹੈ। ਤਾਂ ਇਸ ਲਈ ਤੁਹਾਡਾ ਇਹ ਸੁਪਨਾ ਵੀ ਹੁਣ ਜਲਦੀ ਹੀ ਪੂਰਾ ਹੋਣ ਵਾਲਾ ਹੈ। ਦੱਸ ਦਈਏ ਕਿ ਇੰਡੀਗੋ ਏਅਰਲਾਈਨ ਦੀ ਮੂਲ ਕੰਪਨੀ ਇੰਟਰਗਲੋਬ ਅਤੇ ਆਰਚਰ ਐਵੀਏਸ਼ਨ ਨੇ ਦੇਸ਼ ਦੇ ਵਿੱਚ ਏਅਰ ਟੈਕਸੀ ਜਿਹੜੀ ਕਿ ਸ਼ੁਰੂ ਕਰਨ ਦੀ ਯੋਜਨਾ ਨੂੰ ਅੰਤਿਮ ਰੂਪ ਦੇ ਦਿੱਤਾ ਹੈ। ਦੱਸ ਦਈਏ ਕਿ ਭਾਰਤ ਦੇ ਵਿੱਚ ਏਅਰ ਟੈਕਸੀ ਸੇਵਾ 2026 ਤੋਂ ਸ਼ੁਰੂ ਹੋ ਸਕਦੀ ਹੈ। ਤਾਂ ਇਸ ਤੋਂ ਬਾਅਦ ਤੁਸੀਂ ਸਿਰਫ 2 ਤੋਂ 3 ਹਜ਼ਾਰ ਰੁਪਏ ਖਰਚ ਕੇ ਦਿੱਲੀ ਤੋਂ ਗੁਰੂਗ੍ਰਾਮ ਦਾ ਸਫ਼ਰ ਜਿਹੜਾ ਕਿ 7 ਮਿੰਟਾਂ ਦੇ ਵਿੱਚ ਪੂਰਾ ਕਰ ਸਕੋਗੇ। ਇਸ ਦੇ ਨਾਲ ਤੁਹਾਡਾ ਸਮਾਂ ਵੀ ਬੱਚਤ ਹੋਵੇਗਾ ਅਤੇ ਤੁਹਾਡੇ ਕੰਮ ਦੇ ਵਿੱਚ ਵੀ ਕੋਈ ਰੁਕਾਵਟ ਨਹੀਂ ਆਵੇਗੀ। ਯੋਜਨਾ ਦੇ ਮੁਤਾਬਕ ਦੱਸ ਦਈਏ ਕਿ ਇੰਟਰਗਲੋਬ ਅਤੇ ਆਰਚਰ ਐਵੀਏਸ਼ਨ ਦੇ ਵਿੱਚ ਇਸ ਸੇਵਾ ਲਈ 200 ਜਹਾਜ਼ਾਂ ਦੀ ਵਰਤੋਂ ਕਰੇਗੀ। ਦੋਵਾਂ ਕੰਪਨੀਆਂ ਨੂੰ ਉਮੀਦ ਹੈ ਕਿ ਅਗਲੇ ਸਾਲ ਤੱਕ ਉਹਨਾਂ ਨੂੰ ਹਵਾਬਾਜ਼ੀ ਖੇਤਰ ਦੇ ਰੈਗੂਲੇਟਰ DGCA ਤੋਂ ਸਰਟੀਫਿਕੇਟ ਮਿਲ ਜਾਵੇਗਾ। ਤਾਂ ਇਹ ਸੇਵਾ ਦਿੱਲੀ ਅਤੇ ਗੁਰੂਗ੍ਰਾਮ ਦੇ ਲੋਕਾਂ ਦੇ ਲਈ ਵਰਦਾਨ ਸਾਬਤ ਹੋਵੇਗੀ। ਦੱਸ ਦਈਏ ਕਿ ਵਰਤਮਾਨ ਦੇ ਵਿੱਚ ਦਿੱਲੀ ਦੇ ਕਨਾਟ ਪਲੇਸ ਤੋਂ ਗੁਰੂਗ੍ਰਾਮ ਤੱਕ ਲਗਭਗ 27 ਕਿਲੋਮੀਟਰ ਦੀ ਦੂਰੀ ਨੂੰ ਪੂਰਾ ਕਰਨ ਦੇ ਵਿੱਚ ਲੋਕਾਂ ਨੂੰ ਲਗਭਗ 90 ਮਿੰਟ ਲੱਗਦੇ ਨੇ ਅਤੇ ਹੁਣ 7 ਮਿੰਟਾਂ ਦੇ ਵਿੱਚ ਉਹ ਆਪਣਾ ਸਫ਼ਰ ਜਿਹੜਾ ਕਿ ਪੂਰਾ ਕਰ ਸਕਣਗੇ। ਹਾਲਾਂਕਿ ਆਰਚਰ ਐਵੀਏਸ਼ਨ ਦਾ ਦਾਅਵਾ ਹੈ ਕਿ ਇਹ ਦੂਰੀ ਏਅਰ ਟੈਕਸੀ ਦੁਆਰਾ ਸਿਰਫ 7 ਮਿੰਟਾਂ ਦੇ ਵਿੱਚ ਤੈਅ ਕੀਤੀ ਜਾ ਸਕਦੀ ਹੈ। ਤਾਂ ਇਸ ਇਲੈਕਟ੍ਰਿਕ ਵਰਟੀਕਲ ਟੇਕ ਆਫ ਐਂਡ ਲੈਂਡਿੰਗ ਜਿਹੜੀ ਕਿ ਜਹਾਜ਼ ਦੇ ਵਿੱਚ ਪਾਇਲਟ ਦੇ ਨਾਲ 4 ਯਾਤਰੀ ਸਫ਼ਰ ਕਰ ਸਕਣਗੇ। ਇਹ ਜਹਾਜ਼ ਹੈਲੀਕਾਪਟਰ ਵਰਗੇ ਨੇ ਪਰ ਉਹ ਇੰਨਾ ਰੋਲਾ ਨਹੀਂ ਪਾਉਂਦੇ ਅਤੇ ਸੁਰੱਖਿਅਤ ਮੰਨੇ ਜਾਂਦੇ ਨੇ। ਆਰਚਨ ਐਵੀਏਸ਼ਨ ਇਹਨਾਂ 200 E-ਟੂਲ ਜਹਾਜ਼ਾਂ ਦੀ ਸਪਲਾਈ ਕਰੇਗੀ। ਇਹ ਸੇਵਾ ਮੁੰਬਈ ਅਤੇ ਬੈਂਗਲੁਰੂ ਦੇ ਵਿੱਚ ਵੀ ਸ਼ੁਰੂ ਕੀਤੀ ਜਾਵੇਗੀ। ਦੱਸ ਦਈਏ ਕਿ ਕੰਪਨੀ ਦੇ ਸੰਸਥਾਪਕ ਅਤੇ CEO ਐਡਮ ਗੋਲਡ ਸਟੀਨ ਨੇ ਕਿਹਾ ਹੈ ਕਿ ਅਮਰੀਕਾ ਦੇ ਸੰਘੀ ਹਵਾਬਾਜ਼ੀ ਪ੍ਰਸ਼ਾਸਨ ਦੇ ਨਾਲ ਸਾਡੀ ਗੱਲਬਾਤ ਜਾਰੀ ਹੈ। ਇਹਨਾਂ ਜਹਾਜ਼ਾਂ ਨੂੰ ਜਲਦੀ ਹੀ ਸਰਟੀਫਿਕੇਟ ਮਿਲ ਸਕਦਾ ਹੈ ਅਤੇ FAA ਤੋਂ ਮਨਜ਼ੂਰੀ ਮਿਲਣ ਤੋਂ ਬਾਅਦ DGCA ਜਿਹੜੇ ਕਿ ਡਾਇਰੈਕਟਰ ਜਨਰਲ ਆਫ ਸਿਵਲ ਐਸੋਸੀਏਸ਼ਨ ਤੋਂ ਵੀ ਇਜਾਜ਼ਤ ਜਿਹੜੀ ਕਿ ਮੰਗੀ ਜਾਵੇਗੀ। ਤਾਂ ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਹੁਣ 2026 ਤੋਂ ਜਿਹੜੀ ਕਿ ਇਹ ਏਅਰ ਟੈਕਸੀ ਜਿਹੜੀ ਕਿ ਸ਼ੁਰੂ ਕਰਨ ਦੀ ਪ੍ਰਕਿਰਿਆ ਜਿਹੜੀ ਕਿ ਸ਼ੁਰੂ ਹੋ ਸਕਦੀ ਹੈ। ਤਾਂ ਲੋਕਾਂ ਨੂੰ ਵੀ ਕਾਫੀ ਰਾਹਤ ਮਿਲੇਗੀ ਕਿਉਂਕਿ ਦਿੱਲੀ ਤੋਂ ਗੁਰੂਗ੍ਰਾਮ ਦਾ ਪਹਿਲਾਂ ਤਾਂ ਸਫ਼ਰ 27 ਕਿਲੋਮੀਟਰ ਹੁੰਦਾ ਸੀ ਜੋ ਕਿ 90 ਮਿੰਟਾਂ ਦੇ ਵਿੱਚ ਉਹਨਾਂ ਨੂੰ ਪੂਰਾ ਕਰਨਾ ਹੁੰਦਾ ਸੀਗਾ। ਤਾਂ ਹੁਣ ਜਿਹੜਾ ਕਿ 7 ਮਿੰਟਾਂ ਦੇ ਵਿੱਚ ਉਹ ਆਪਣਾ ਸਫ਼ਰ ਪੂਰਾ ਕਰ ਸਕਣਗੇ। ਤਾਂ ਲੋਕਾਂ ਦੀ ਇਹ ਵੀ ਇੱਛਾ ਪੂਰੀ ਹੋ ਜਾਵੇਗੀ ਕਿਉਂਕਿ ਬਹੁਤ ਲੋਕਾਂ ਦੇ ਸੁਪਨਾ ਵੀ ਮੰਨਿਆ ਜਾਂਦਾ ਹੈ ਕਿ ਉਹ ਹਵਾ ਦੇ ਵਿੱਚ ਉੱਡ ਕੇ ਕਿਤੇ ਜਾ ਸਕਣ। ਤਾਂ ਹੁਣ ਲੋਕਾਂ ਦਾ ਇਹ ਸੁਪਨਾ ਵੀ ਪੂਰਾ ਹੋ ਸਕਦਾ ਹੈ।